ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਅੱਜ ਰੈਡੀ ਹੋ ਘਰ ਖਰੀਦਣ ਵਾਸਤੇ ਯੂਕੇ ਦੇ ਵਿੱਚ? ਮੈਂ ਤੁਹਾਨੂੰ ਥੋੜ੍ਹੇ ਜਿਹੇ ਸਟੈਪਸ ਅੱਜ ਦੱਸਣ ਜਾ ਰਿਹਾ ਹਾਂ ਕਿ ਕਿਵੇਂ ਘਰ ਖਰੀਦੀਦਾ। ਤੁਸੀਂ ਆਪਣਾ ਬਜਟ ਦੇਖੋ ਤੇ ਆਪਣੇ ਫਾਈਨੈਂਸ ਜਿਹੜੇ ਆ ਤੁਸੀਂ ਐਨਾਲਾਈਜ਼ ਕਰੋ ਤੇ ਇਸ ਹਿਸਾਬ ਨਾਲ ਤੁਸੀਂ ਸੋਚੋ ਤੇ ਦੇਖੋ, ਕੈਲਕੂਲੇਟ ਕਰੋ ਕਿ ਤੁਸੀਂ ਕਿੰਨਾ ਕੁ ਤੁਸੀਂ ਅਫੋਰਡ ਕਰ ਸਕਦੇ ਆ। ਦੂਸਰਾ ਸਟੈਪ ਇਹ ਆ ਕਿ ਤੁਸੀਂ ਸਭ ਤੋਂ ਪਹਿਲੇ ਡਿਪੋਜ਼ਿਟ ਵਾਸਤੇ ਪੈਸਾ ਜਮ੍ਹਾਂ ਕਰੋ। ਜਿੰਨਾ ਜ਼ਿਆਦਾ ਤੁਹਾਡੇ ਕੋਲ ਡਿਪੋਜ਼ਿਟ ਹੋਊਗਾ ਉਨੇ ਬੈਟਰ ਚਾਂਸਿਸ ਆ ਤੁਹਾਡੇ ਕੋਲ ਮੌਰਗੇਜ ਲੈਣ ਵਾਸਤੇ। ਤੀਸਰਾ ਸਟੈਪ ਇਹ ਆ ਕਿ ਤੁਸੀਂ ਆਪਣੀ ਬੈਂਕ ਨੂੰ ਕੰਟੈਕਟ ਕਰੋ ਮੌਰਗੇਜ ਐਗਰੀਮੈਂਟ ਇਨ ਪ੍ਰਿੰਸੀਪਲ ਵਾਸਤੇ, ਜਾਂ ਤੁਸੀਂ ਆਪਣੀ ਆਨਲਾਈਨ ਬੈਂਕਿੰਗ ਤੋਂ ਵੀ ਇਹ ਕਰ ਸਕਦੇ ਆ। ਤੁਸੀਂ ਮੌਰਗੇਜ ਐਗਰੀਮੈਂਟ ਇਨ ਪ੍ਰਿੰਸੀਪਲ ਅਪਲਾਈ ਤੁਸੀਂ ਕਰ ਸਕਦੇ ਆ। ਜਦੋਂ ਤੁਸੀਂ ਅਪਲਾਈ ਕਰ ਲਿਆ, ਇੱਥੋਂ ਤੁਹਾਨੂੰ ਫਿਰ ਨੈਕਸਟ ਪਤਾ ਚੱਲੇਗਾ ਕਿ ਤੁਸੀਂ ਕਿੰਨੇ ਕੁ ਪੈਸੇ ਬੋਰੋ ਕਰ ਸਕਦੇ ਆ ਘਰ ਵਾਸਤੇ। ਚੌਥਾ ਸਟੈਪ ਇਹ ਆ ਕਿ ਤੁਸੀਂ ਘਰ ਲੱਭਣਾ ਸ਼ੁਰੂ ਕਰ ਦਿਓ ਤੇ ਤੁਸੀਂ estate agents ਤੇ ਵੀ ਜਾ ਸਕਦੇ ਆ ਫਿਜ਼ੀਕਲੀ। ਜੇ ਨਹੀਂ ਉੱਥੇ ਜਾਣਾ ਚਾਹੁੰਦੇ, ਤੁਸੀਂ ਆਨਲਾਈਨ ਦੇ ਉੱਤੇ ਵੀ ਪ੍ਰਾਪਰਟੀਆਂ ਦੇਖ ਸਕਦੇ ਆ। ਜਿਸ ਹਿਸਾਬ ਨਾਲ ਤੁਸੀਂ ਚਾਹੁੰਦੇ ਆ ਪ੍ਰਾਪਰਟੀ, ਤੁਸੀਂ ਜਿੰਨੀਆਂ ਮਰਜ਼ੀ estate agents ਅੱਜ ਕੱਲ੍ਹ ਆਨਲਾਈਨ ਅਵੇਲੇਬਲ ਹੈਗੇ ਆ, ਤੁਸੀਂ ਉਹਨਾਂ ਦੀਆਂ ਵੈਬਸਾਈਟਾਂ 'ਤੇ ਜਾਓ, ਸਰਚ ਕਰੋ ਅਤੇ ਤੁਹਾਨੂੰ ਘਰ ਲੱਭ ਜਾਂਦੇ ਆ ਤੁਹਾਡੀ ਬਜਟ ਦੇ ਹਿਸਾਬ ਨਾਲ। ਜਦੋਂ ਤੁਸੀਂ ਸਿਲੈਕਟ ਕਰ ਲਿਆ, ਤੁਹਾਨੂੰ ਫਿਰ ਈਮੇਲ ਆਏਗਾ estate agent ਵੱਲੋਂ। ਜਦੋਂ ਤੁਸੀਂ ਘਰ ਸਿਲੈਕਟ ਕਰ ਲਿਆ ਕਿ ਤੁਸੀਂ ਕਿਹਦਾ ਖਰੀਦਣਾ ਚਾਹੁੰਦੇ ਆ, ਤੁਸੀਂ estate agent ਨਾਲ ਅਪਾਇੰਟਮੈਂਟ ਵੀ ਬਣਾ ਸਕਦੇ ਆ। ਜਦੋਂ ਅਪਾਇੰਟਮੈਂਟ ਤੁਹਾਡੀ ਬਣ ਗਈ, ਫਿਰ ਤੁਸੀਂ ਵਿਊਇੰਗ ਵਾਸਤੇ ਅਰੇਂਜ ਕਰ ਸਕਦੇ ਆ। ਫਿਰ ਤੁਸੀਂ ਪ੍ਰਾਪਰਟੀ ਵੀ ਦੇਖ ਸਕਦੇ ਆ ਫਿਜ਼ੀਕਲੀ ਆਪਣੇ ਪਾਰਟਨਰ ਦੇ ਨਾਲ ਜਾਂ ਆਪਣੀ ਫੈਮਿਲੀ ਦੇ ਨਾਲ, ਅਤੇ ਤੁਸੀਂ ਦੇਖ ਸਕਦੇ ਆ ਕਿ ਤੁਹਾਨੂੰ ਘਰ ਕਿਵੇਂ ਅੰਦਰੋਂ ਕਿੱਦਾਂ ਲੱਗਦਾ ਵਾ, ਤੁਹਾਨੂੰ ਠੀਕ ਆ, ਫੈਮਿਲੀ ਵਾਸਤੇ ਸੂਟੇਬਲ ਆ। ਜੇ ਠੀਕ ਆ, ਤੁਸੀਂ ਫਿਰ ਗੱਲ ਕਰ ਸਕਦੇ ਆ ਨੈਕਸਟ estate agent ਨਾਲ। ਜੇ ਨਹੀਂ ਤੁਹਾਨੂੰ ਅੱਛਾ ਲੱਗਿਆ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਵਿਊ ਜਦੋਂ ਕਰ ਲਿਆ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਕਰ ਲੈਣਾ ਜਾਂ ਨਹੀਂ ਲੈਣਾ। ਤੁਸੀਂ ਹੋਰ ਵੀ ਘਰ ਵਿਊ ਕਰ ਸਕਦੇ ਆ ਉਸ ਤੋਂ ਬਾਅਦ। ਛੇਵਾਂ ਸਟੈਪ ਇਹ ਆ ਕਿ ਤੁਸੀਂ ਘਰ ਤੁਸੀਂ ਸਿਲੈਕਟ ਕਰ ਲਿਆ, ਤੁਸੀਂ ਆਪਣੀ ਆਫਰ ਰੱਖੋ। ਜਿਹੜਾ ਬੰਦਾ ਘਰ ਵੇਚਦਾ ਪਿਆ ਵਾ, ਤੁਸੀਂ ਉਹਨਾਂ ਨਾਲ ਪ੍ਰਾਈਸ ਵੀ ਤੁਸੀਂ ਨੈਗੋਸ਼ੀਏਟ ਵੀ ਕਰ ਸਕਦੇ ਆ, ਘੱਟ ਵੱਧ ਵੀ ਕਰ ਸਕਦੇ ਆ। ਲੇਕਿਨ ਇਹ ਤੁਸੀਂ ਤਿਆਰ ਰਹੀਓ, ਜੋ ਤੁਸੀਂ ਨੈਗੋਸ਼ੀਏਟ ਕਰ ਲਈ ਪ੍ਰਾਈਸ ਸੈਲਰ ਦੇ ਨਾਲ, ਉਹ ਪਿੱਛੇ ਵੀ ਹਟ ਸਕਦੇ ਆ ਜਾਂ ਕਿਸੇ ਹੋਰ ਨੂੰ ਵੀ ਵੇਚ ਸਕਦੇ ਆ ਜਿਹਨੇ ਜ਼ਿਆਦਾ ਆਫਰ ਕਰਤੀ। ਤਾਂ ਇਹ ਤੁਸੀਂ ਗੱਲ ਤੁਸੀਂ ਦਿਮਾਗ 'ਚ ਰੱਖਣੀ ਆ ਜੋ ਤੁਸੀਂ ਆਫਰ ਰੱਖਣ ਲੱਗੇ ਆ। ਸੱਤਵਾਂ ਸਟੈਪ ਇਹ ਆ ਕਿ ਤੁਸੀਂ ਸਲਿਸਟਰ ਨੂੰ ਹਾਇਰ ਕਰਨਾ ਵਾ। ਜਦੋਂ ਤੁਸੀਂ ਸਲਿਸਟਰ ਨੂੰ ਹਾਇਰ ਕਰ ਲਿਆ, ਇਹ ਸਲਿਸਟਰ ਦੀ ਜ਼ਿੰਮੇਦਾਰੀ ਆ, ਉਹੀ ਸਾਰਾ ਕੁਝ ਹੈਂਡਲ ਕਰੋਗੇ। ਸਾਰਾ ਪੇਪਰ ਵਰਕ, ਸਾਰੇ ਡਾਕੂਮੈਂਟਸ ਵਗੈਰਾ, ਸਾਰੇ ਕਾਨੂੰਨੀ ਤੌਰ 'ਤੇ ਲੀਗਲ ਐਸਪੈਕਟਸ ਆਫ ਦ ਪਰਚੇਸ ਜਿਹੜੇ ਹੈਗੇ ਆ, ਉਹਨਾਂ ਨੇ ਹੀ ਸੰਭਾਲਣੇ ਆ, ਉਹਨਾਂ ਦੀ ਰਿਸਪੌਂਸਿਬਿਲਿਟੀ ਆ। ਅਤੇ ਮੇਕ ਸ਼ੋਰ ਕਰੋਗੇ ਕਿ ਸਾਰਾ ਕੁਝ ਠੀਕ ਆ। ਜੇ ਕੋਈ ਪ੍ਰੋਬਲਮਸ ਵਗੈਰਾ ਹੋਈਆਂ ਜਾਂ ਇਨਫੋਰਮੇਸ਼ਨ ਚਾਹੀਦੀ ਹੋਰ ਜਾਂ ਹੋਰ ਡਾਕੂਮੈਂਟੇਸ਼ਨ ਚਾਹੀਦੀ ਆ, ਉਹ ਤੁਹਾਨੂੰ ਕੰਟੈਕਟ ਕਰ ਸਕਦੇ ਆ। ਤਾਂ ਇਹ ਕਾਨੂੰਨ ਇਹ ਬਹੁਤ ਹੀ ਜ਼ਰੂਰੀ ਆ ਕਿ ਤੁਸੀਂ ਸਲਿਸਟਰ ਹਾਇਰ ਕਰੋ ਕਿ ਸਾਰਾ ਕੁਝ ਤੁਹਾਡਾ ਪ੍ਰੋਸੈਸ ਜਿਹੜਾ ਸਮੂਥ ਜਾਵੇ। ਅੱਠਵਾਂ ਸਟੈਪ ਇਹ ਆ ਕਿ ਤੁਸੀਂ ਮੌਰਗੇਜ ਵਾਸਤੇ ਅਪਲਾਈ ਕਰੋ। ਜੇ ਇਸ ਲੈਂਡਰ ਨੂੰ ਤੁਸੀਂ ਸਿਲੈਕਟ ਕਰ ਲਿਆ ਵਾ, ਤੁਸੀਂ ਉਹਨਾਂ ਨੂੰ ਨੈਸੈਸਰੀ ਜਿਹੜੇ ਡਾਕੂਮੈਂਟਸ ਹੈਗੇ ਆ ਤੁਸੀਂ ਪ੍ਰੋਵਾਈਡ ਕਰੋ, ਜਿਹੜੇ ਵੀ ਉਹ ਮੰਗਦੇ ਆ। ਨੌਵਾਂ ਸਟੈਪ ਇਹ ਆ ਕਿ ਤੁਸੀਂ ਸਰਵੇ ਕਰਵਾਉਣਾ ਵਾ ਘਰ ਦਾ। ਸਰਵੇ ਬਹੁਤ ਜ਼ਰੂਰੀ ਆ ਕਰਵਾਉਣਾ ਘਰ ਖਰੀਦਣ ਤੋਂ ਪਹਿਲੇ। ਸਰਵੇਅਰ ਦੀ ਇਹੀ ਰਿਸਪੌਂਸਿਬਿਲਿਟੀ ਹੁੰਦੀ ਆ ਕਿ ਉਹ ਪੂਰੇ ਘਰ ਨੂੰ ਚੰਗੀ ਤਰ੍ਹਾਂ ਚੈੱਕ ਕਰੂਗਾ ਅਤੇ ਇਹ ਚੈੱਕ ਕਰੂਗਾ ਕਿ ਕੋਈ ਪੋਟੈਂਸ਼ੀਅਲ ਇਸ਼ੂਜ਼ ਤਾਂ ਨਹੀਂ ਹੈਗੇ ਪ੍ਰੋਪਰਟੀ ਨੂੰ। ਫੋਰ ਐਗਜ਼ਾਮਪਲ, ਘਰ ਦੇ ਥੱਲੇ ਕੋਈ ਮਾਈਨਿੰਗ ਸ਼ਾਫਟ ਤਾਂ ਨਹੀਂ ਹੈਗੀ ਜਿਹਦੇ ਨਾਲ ਘਰ ਨੂੰ ਰਿਸਕ ਹੋ ਸਕਦਾ ਫਿਊਚਰ ਦੇ ਵਿੱਚ, ਜਾਂ ਕੋਈ ਫਿਊਚਰ ਦੇ ਵਿੱਚ ਅਰਥਕੁਏਕ ਆ ਗਿਆ ਅਤੇ ਘਰ ਡਿਸਟਰੋਏ ਹੋ ਸਕਦਾ ਵਾ। ਜਿੰਨੇ ਵੀ ਘਰ ਦੇ ਵਿੱਚ ਇਸ਼ੂਜ਼ ਹੈਗੇ ਆ, ਉਹ ਪੂਰੀ ਸਰਵੇ ਦੀ ਰਿਪੋਰਟ ਦੇ ਵਿੱਚ ਆਏ ਨੇ ਆ। ਜੇ ਮਾਈਨਰ ਆ, ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵਾ, ਰਿਪੋਰਟ ਤੁਹਾਡੇ ਅੱਗੇ ਪਈ ਹੋਣੀ ਆ, ਰਿਪੋਰਟ ਨੇ ਕਲੀਅਰਲੀ ਤੁਹਾਨੂੰ ਸ਼ੋਅ ਕਰ ਦੇਣਾ ਵਾ ਕਿ ਇਸ਼ੂਜ਼ ਮਾਈਨਰ ਆ ਜਾਂ ਮੇਜਰ ਆ। ਜੇ ਮੇਜਰ ਇਸ਼ੂਜ਼ ਆ, ਉਹ ਫਿਰ ਤੁਹਾਨੂੰ ਦੱਸਦੇ ਆ ਕਿ ਤੁਹਾਨੂੰ ਹੀ ਪੈਸੇ ਦੇਣੇ ਪੈਣੇ ਆ, ਫਿਰ ਤੁਹਾਨੂੰ ਫਿਕਸ ਕਰਵਾਉਣੇ ਪੈਣੇ ਆ ਕਿ ਇਹ ਜ਼ਰੂਰੀ ਆ ਚੀਜ਼। ਜਿਹੜੇ ਮਾਈਨਰ ਆ, ਉਹਦੀ ਕੋਈ ਵਰੀ ਕਰਨ ਵਾਲੀ ਗੱਲ ਨਹੀਂ ਹੈਗੀ। ਉਹ ਤੁਸੀਂ ਜੋ ਘਰ ਵੀ ਖਰੀਦ ਲਿਆ, ਤੁਸੀਂ ਜਦੋਂ ਮਰਜ਼ੀ ਤੁਸੀਂ ਕੰਮ ਕਰਾ ਸਕਦੇ ਆ ਘਰ ਦਾ। ਅਤੇ
ਤਾਂ ਸਭ ਤੋਂ ਜ਼ਰੂਰੀ ਆ ਸਰਵੇ ਕਰਵਾਉਣਾ ਘਰ ਦਾ, ਘਰ ਖਰੀਦਣ ਤੋਂ ਪਹਿਲੇ। 10ਵਾਂ ਸਟੈਪ ਇਹ ਆ ਕਿ ਤੁਸੀਂ ਆਪਣੀ ਮੌਰਗੇਜ ਫਾਈਨਲਾਈਜ਼ ਕਰਨੀ ਆ ਅਤੇ ਕੰਟਰੈਕਟਸ ਤੁਸੀਂ ਐਕਸਚੇਂਜ ਕਰਨੇ ਆ। ਇਹ ਤੁਸੀਂ ਤਾਂ ਹੀ ਕਰਨਾ ਵਾ ਜਦੋਂ ਤੁਸੀਂ ਘਰ ਖਰੀਦਣ ਦੀ ਕਮਿਟਮੈਂਟ ਕਰ ਲਈ, ਜੋ ਤੁਸੀਂ 100% ਤੁਹਾਡਾ ਮਾਈਂਡ ਤਿਆਰ ਹੋ ਗਿਆ ਕਿ ਤੁਸੀਂ ਆਹੀ ਘਰ ਖਰੀਦਣਾ ਵਾ, ਤਾਂ ਫਿਰ ਤੁਸੀਂ ਮੌਰਗੇਜ ਨੂੰ ਫਾਈਨਲਾਈਜ਼ ਕਰਨਾ ਅਤੇ ਕੰਟਰੈਕਟਸ ਐਕਸਚੇਂਜ ਕਰਨੇ ਆ। ਫਿਰ ਸਾਰਾ ਕੁਝ ਲੀਗਲ ਹੋ ਜਾਊਗਾ ਬਾਈ ਲੋ। 11ਵਾਂ ਸਟੈਪ ਇਹ ਆ ਕਿ ਤੁਸੀਂ ਕੰਪਲੀਸ਼ਨ ਦੀ ਅਰੇਂਜਮੈਂਟ ਕਰੋ। ਜਦੋਂ ਕੰਪਲੀਸ਼ਨ ਦੀ ਡੇਟ ਸੈੱਟ ਹੋ ਗਈ, ਜੇ ਤੁਹਾਨੂੰ ਮਿਲ ਗਈ, ਉਦੋਂ ਹੀ ਤੁਸੀਂ ਤਿਆਰੀਆਂ ਕਰ ਸਕਦੇ ਆ ਘਰ ਮੂਵ ਕਰਨ ਵਾਸਤੇ। 12ਵਾਂ ਸਟੈਪ ਇਹ ਆ ਕਿ ਤੁਸੀਂ ਘਰ ਦੀ ਹੋਮ ਇੰਸ਼ੋਰੈਂਸ ਲਵੋ। ਹੋਮ ਇੰਸ਼ੋਰੈਂਸ ਬਹੁਤ ਹੀ ਜ਼ਰੂਰੀ ਆ ਆਪਣੇ ਘਰ ਨੂੰ ਪ੍ਰੋਟੈਕਟ ਕਰਨ ਵਾਸਤੇ। ਹੋਮ ਇੰਸ਼ੋਰੈਂਸ ਬਹੁਤ ਜ਼ਰੂਰੀ ਹੁੰਦੀ ਆ ਘਰ ਵਾਸਤੇ। ਫੋਰ ਐਗਜ਼ਾਮਪਲ, ਹੁਣ ਮੇਰਾ ਘਰ ਹੈਗਾ ਵਾ, ਮੈਂ ਹੋਮ ਇੰਸ਼ੋਰੈਂਸ ਕਰਾਈ ਹੈ ਇਹਦੇ ਉੱਤੇ। ਜੇ ਘਰ ਨੂੰ ਕੋਈ ਡੈਮੇਜ ਹੋ ਗਈ ਜਾਂ ਘਰ ਦੇ ਵਿੱਚੋਂ ਕੋਈ ਚੋਰੀ ਹੋ ਗਈ ਜਾਂ ਕੁਛ ਵੀ ਹੋਵੇ ਘਰ ਨੂੰ, ਤੁਹਾਡਾ ਮਾਈਂਡ ਪੀਸਫੁਲ ਰਹੂਗਾ ਕਿਉਂਕਿ ਤੁਹਾਡੇ ਕੋਲ ਹੋਮ ਇੰਸ਼ੋਰੈਂਸ ਹੋਣੀ ਆ। ਜੇ ਤੁਸੀਂ ਹੋਮ ਇੰਸ਼ੋਰੈਂਸ ਨਹੀਂ ਲਾਓਗੇ, ਫਿਰ ਕਈ ਚੀਜ਼ਾਂ ਤੁਹਾਡੇ ਘਰ ਨੂੰ ਕਵਰ ਨਹੀਂ ਕਰਨੀਆਂ। ਫੋਰ ਐਗਜ਼ਾਮਪਲ, ਬਿਲਡਿੰਗਸ ਐਂਡ ਕੰਟੈਂਟਸ। ਮੇਰੀ ਐਡਵਾਈਸ ਇਹੀ ਆ, ਜੇ ਤੁਸੀਂ ਨਵਾਂ ਘਰ ਖਰੀਦਣ ਲੱਗੇ ਆ ਜਾਂ ਜੇ ਤੁਸੀਂ ਯੂਜ਼ਡ ਘਰ ਖਰੀਦਣ ਲੱਗੇ ਆ, ਪੁਰਾਣੇ ਘਰ ਜਿਹਨੂੰ ਕਹਿੰਦੇ ਆ, ਹੋਮ ਇੰਸ਼ੋਰੈਂਸ ਬਹੁਤ ਹੀ ਜ਼ਰੂਰੀ ਆ। ਚਲੋ ਜੀ, ਹੁਣ ਫਾਈਨਲ ਸਟੈਪ ਦੇ ਹੁਣ ਅਸੀਂ ਆ ਗਏ ਆ। ਸਲਿਸਿਟਰ ਤੁਹਾਨੂੰ ਕੰਟੈਕਟ ਕਰੂਗਾ ਦੱਸਣ ਵਾਸਤੇ ਕਿ ਤੁਸੀਂ ਆਪਣੇ ਘਰ ਦੀਆਂ ਚਾਬੀਆਂ ਕਲੈਕਟ ਕਰ ਸਕਦੇ ਆ ਸਾਡੇ ਕੋਲੋਂ, ਅਤੇ ਆਪਣੇ ਨਵੇਂ ਘਰ ਦੇ ਵਿੱਚ ਤੁਸੀਂ ਜਾ ਸਕਦੇ ਆ। ਹੁਣ ਜਦੋਂ ਤੁਸੀਂ ਇਹ ਸਟੇਜ 'ਤੇ ਪਹੁੰਚ ਗਏ, ਮੈਂ ਤੁਹਾਨੂੰ ਇਹੀ ਕਹਿ ਸਕਦਾ ਵਾਂ, ਕੰਗ੍ਰੈਚੁਲੇਸ਼ਨਸ ਔਨ ਸਕਸੈਸਫੁਲੀ ਬਾਇੰਗ ਅ ਹਾਊਸ ਇਨ ਦ UK। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਘਰ ਖਰੀਦਣ ਦੀਆਂ। ਥੈਂਕ ਯੂ ਵੈਰੀ ਮੱਚ ਤੁਹਾਨੂੰ ਸਾਰਿਆਂ ਨੂੰ ਮੇਰਾ ਵੀਡੀਓ ਦੇਖਣ ਵਾਸਤੇ। ਜੇ ਤੁਹਾਨੂੰ ਮੇਰਾ ਵੀਡੀਓ ਪਸੰਦ ਆਇਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ, ਅਤੇ ਮੈਂ ਹੋਰ ਵੀ ਵੀਡੀਓਜ਼ ਫਿਊਚਰ ਦੇ ਵਿੱਚ ਪੋਸਟ ਕਰਾਂਗਾ। ਇਫ ਯੂ ਹੈਵ ਐਨੀ ਕੁਐਸਚਨਸ, ਤੁਸੀਂ ਕਮੈਂਟਸ ਬਾਕਸ ਦੇ ਵਿੱਚ ਪੁੱਛ ਸਕਦੇ ਆ ਮੈਨੂੰ, ਅਤੇ ਮੈਂ ਤੁਹਾਨੂੰ ਰਿਪਲਾਈ ਵੀ ਦੇ ਸਕਦਾ ਹਾਂ।